हाँ जी, सत श्री अकाल जी। होर की हाल चाल है? वैसे अज बेसिकली बोल रहे अजकल मैं, वैसे अज मैं फुल अपनी फुल डे रूटीन शूट कर लग्या सीगा, जिहड़ा सारा व्लॉग ए तो अगे तुसीं देखोगे। मैं शुरू ऐ ही कीता सी वी अपनी फुल डे रूटीन शूट करा, पर वो नहीं हो पाई। वो फिर कदे कर लांगे। हुण ही जस्ट मैं घर आया सीगा, मैं कहा जिहड़ा आपां चैलेंज लिया होया अज पूरे उहदे आसार ते सीगा वी अज शायद अज वीडियो ना पै पवे, पर नहीं, ऐसा कैसे हो सकता है। आज देखो फिर अगे हूँ वीडियो तो बाद चो एंड मैं थोड़ा इतनी ज्वाइन करता। हाँ जी, सत श्री अकाल जी। होर की हाल चाल है? सब तो पहला गुड मॉर्निंग। अज मॉर्निंग तो ही व्लॉग शुरू किया। अज मैं सोचा भी अज अपनी फुल डे रूटीन शूट करा। पूरा दिन की काम होंगे ने, शायद प्रॉपरली हो पावे पता ही नहीं, क्योंकि जे मैं शूट कर लग गया फिर वो रूटीन नहीं मैंने लगता पूरी हो पानी, पर कोशिश मैं पूरी करूँगा फुल डे अपनी रूटीन शूट कर पाव। हूँ फिलहाल मैं जिम जाने रेडी होया। सब तो मॉर्निंग से सब तो पहला काम मेरा यही होंगे, तो वह तो पहला जिम जाने तो पहला थोड़ा जहा एक फ्रूट वगैरह खा लीजिए, पानी पी लीजिए, उस तो बाद थोड़ी एनर्जी ले बनाना वगैरह खा लीजिए। तो हूँ चले, मम्मी हले पाठ कर रहे हैं, तो पापा उधर पिछे बूटिया लगे हो गए, उन्होंने भी जाते हुए मिल चलते। तुम कर लगे हुए पानी वगैरह तोड़े ने तोड़ ले? हाँ तोड़े, कल तक कच्चे थे अद्धे जे पक्के हो गए, मैं फिर किसी ने ले ही जाने। चल पापा कहते सी तो अद्धे बूटे दिखाई नहीं, अद्धे कहते फर्क ਵਿੱਚ ਮਿਕਸ ਕਰ ਗਿਆ। ਨਾਸ਼ਪਾਤੀ ਦਾ ਹਲੇ ਠਹਿਰ ਕੇ ਲੱਗੂ। ਅੱਛਾ, ਹਾਲ ਤਾਂ ਥੋੜੀ ਜਿਹੀ, ਹਲ ਤਾਂ ਤਿਆਰੀ ਸ਼ੁਰੂ ਹੋਈ ਹੈ। ਆ ਦੋ ਆ ਲੱਗੀਆਂ ਵੀ ਮੈਂ ਹੁਣ ਲੱਗਣੀਆਂ ਸਟਾਰਟ ਹੋ ਗਈਆਂ। ਆ ਬੇਰ ਵੀ ਤੋੜ ਲਏ, ਸੋਹਣੇ ਬੇਰ ਨਿਕਲੇ ਆ ਯਾਰ, ਦੇਖ ਆ ਕੇ ਦੇਖੀ। ਅੱਛਾ, ਇਹਦਾ ਪੂਰੇ ਲਾਲ ਹੋਏ ਪਏ ਨੇ, ਤੋੜੇ ਹੋਏ ਨੇ ਪਾਈਆ ਸਾਰੇ, ਪੂਰੇ ਹੋਏ ਨੇ, ਮਿੱਠੇ ਨੇ। ਹਾਂ ਚੀਕੂ ਹੋਏ ਨੇ ਜ਼ਿਆਦਾ। ਜਿਮ ਜਾਂਦੇ ਜਾਂਦੇ ਹੀ ਹੁਣ ਮੰਮੀ ਹੋਰਾਂ ਦਾ ਫੋਨ ਆ ਗਿਆ ਵੀ ਸਾਨੂੰ ਹੋਸਪਿਟਲ ਛੱਡ ਜਾ ਜਾਂਦੇ ਹੋਏ, ਤਾਂ ਹੁਣ ਹਮੇਸ਼ਾ ਜਾਂਦੇ ਜਾਂਦੇ ਕੋਈ ਨਾ ਕੋਈ ਕੰਮ ਪੈ ਜਾਂਦਾ, ਮੈਂ ਹਮੇਸ਼ਾ ਜਿਮ ਤੋਂ ਲੇਟ ਹੋ ਜਾਂਦਾ ਹੁੰਦਾ, ਅਤੇ ਹੁਣ ਮੈਂ ਮੰਮੀ ਹੋਰਾਂ ਨੂੰ ਜਾਂਦੇ ਹੋਏ ਊਸ਼ਾ ਅਤੇ ਮੰਮੀ ਨੂੰ ਹੋਸਪਿਟਲ ਡਰੋਪ ਕਰਕੇ ਜਾਣਾ ਅਤੇ ਵਾਪਸੀ 'ਤੇ ਲੈ ਕੇ ਆਊਂਗਾ। ਹੁਣ ਉਹਨਾਂ ਦੀ ਵੇਟ ਕਰ ਰਹੇ ਬਾਹਰ ਬੈਠੇ। ਹੋਸਪਿਟਲ ਹੈਗਾ ਲਾਈਨ ਦੇ ਉਸ ਪਾਰ, ਅਤੇ ਹਮੇਸ਼ਾ ਇਹ ਤਰ੍ਹਾਂ ਜਦ ਵੀ ਅਸੀਂ ਨਿਕਲਦੇ ਹਾਂ ਫਟਕ ਤੁਹਾਨੂੰ ਬੰਦ ਹੀ ਮਿਲਦਾ। ਜਿਮ ਜੇ ਮੈਂ ਜਾਣਾ ਹੁੰਦਾ ਤਾਂ ਮੈਂ ਸਿੱਧਾ ਲੰਘ ਜਾਣਾ ਸੀ, ਪਰ ਜਾਣਾ ਹੁਣ ਉੱਧਰਲੀ ਸਾਈਡ ਆ ਤਾਂ ਹੁਣ ਵੇਟ ਕਰਨੀ ਪੈਣੀ ਹੈ, ਨਹੀਂ ਫਲਾਈ ਓਵਰ ਤੋਂ ਘੁੰਮ ਕੇ ਆਉਣ 'ਚ ਉਨੀ ਟਾਈਮ ਲਾ ਜਾਣਾ। 10-15 ਮਿੰਟ ਹੋਰੇ, 10 ਮਿੰਟ ਤਾਂ ਗਏ ਆਪਣੇ। ਲਾਈਨ ਦੇਖ ਕੇ ਲੱਗਦਾ ਨਹੀਂ ਕਾਫੀ ਟਾਈਮ ਤੋਂ ਨਹੀਂ ਹੋਈ। ਉਹ ਆ ਗਈ ਵੱਜ ਗਈ ਟ੍ਰੇਨ ਦੀ, ਪਾਂ ਹੁਣੇ ਲੰਗੇਗੀ ਇੱਥੇ ਦੀ। ਦੱਸੋ ਕਿੱਧਰੋਂ ਹੋਊਗੀ, ਆ ਗਈ। चलो फटाफट ही लाना पैना जिम, क्योंकि अज किसी ने आना करे। अज टोटल मन लगता मेरिया टोटल गिन के जे एक जेड़ा वीडियो च कई बार नहीं तो मेरे नाल नाल मैं होर भी कई काम जो पंगे लै रखे ने जिंदगी अपने, तो 3-4 मतलब मेरिया जैवें डिफरेंट डिफरेंट थावां ते मीटिंग्स ने। उस तो बाद अज एक किसी ने कोई एज आ इंटरव्यू टाइप कोई वीडियो बनाउण होनी है, तो वह जिम तो बाद बाई चलिया होया तो वह मैसेज आ गया सीगा मैनूं, मैं हुण फटाफट वर्कआउट ला के घर पहुँचना। ऐं काली काली च मेरा बस रोज़ का दिन मतलब ऐ भज्जे ही फिरदा हुंदा, पता ही नहीं लगता अच्छा रात हो गई ऐं होगा हुण। तो चलो मैं हुण वर्कआउट ला के तुहानूं मिलदा। जस्ट हुणी वर्कआउट फिनिश करके आया, तो एक हूँ बंद करी 2 मिनट बाद, तो हूँ सीधा मैं घर ही आ गया जिम तो। ऊषा नूं उत्थे एडमिट ही कर लिया, तो हूँ मैं फटाफट चेंज करके हॉस्पिटल जाना। तो अज च यार बड़े हले तो मैं पूरा इस टाइम फसया होया, तो टाइम चो टाइम कढ के हूँ कैमरा चक्या। एक बाई आ रहा लुधियाने तो,
वह भी बई घर पहुँचने वाला तो मैं फटाफट हूँ नहा के चेंज करके होस्पिटल जाना फटाफट बई दे आने तो पहला पहला मैं फिर वापस मुड़ के आना। वैसे तू हले घर ही है ना जो तू उन्होंने हले बिठा ली बई न हले आप मैं जानू आज कह दें भी दस क मिनट च मैं पहुँच जूंगा है ना। तो होर तेरा किमें चल रहा हले संघ का थोड़ा जहा ते इनू मेरा मेरा एक घंटा अज वैसे वो टाइम अज इधर नहीं ला रहा मैं आँदे सार जिम तो बाद क्योंकि मैनू मैं भी एनर्जी से थोड़ा आया हूं आँदे सार जिम तो बाद फिर शुरू हो जाती साड़ी मोटिवेशनल स्पीच मैं घंटा इनू मोटिवेट अद्धा घंटा तो घट्टो घट घंटा मोटिवेट करने ला दिना मैं भी ऐ करना आप ऐ करना तू आ तेन मैं अगे इन फ्यूचर आ लैवल से देखना चाहना है आज गल् चलदी रहा ने चल हूँ अज हूँ मैं फिर आप गल नहीं पैना हूँ मैं फटाफट फ्रैश हो गया होना दोबारा नहा लिया मैं पर कपड़े नहीं लभ रहे करते घर कोई है नहीं गा मैं तो कपड़े लभण से उदों का अद्धा टाइम का मेरा कपड़े लभण से लगे पे जोड़ा मैं पहला कुर्ता पाया मैं पाने की सोची सी कुर्ता पजामा नहीं लभ्या फिर मैं सोचा चल लोअर टी शर्ट ही पा लें रिलैक्स जी रहना तो हूँ वह भी नहीं लभ रहा जो लोअर सोचा सी पा बई जिहड़ा हुण आ विच वाला तैयार होने तो बाद आना प्रोसैस एक तो मैं कपड़े नहीं लभ रहे थे उस तो बाद फटाफट उधर मैं घरों भी मम्मी होरां दा फोन आ रहा सीगा ते विच फटाफट भज के आया मैं भज के लिटरली मैं हुण सांह चढ़िया होया हुण मैं अगे जाके कंटिन्यू करना भाई सूई लगता तो माड़ा जिहा तो हुंदा ही हुंदा है मेरी टाइम लगना बैठ के पी चलिए मैं छड़न गया उदों भी फटक बंद से हूँ वापसी दे हूँ डेढ़ बज गया उदो बजे दस पता नहीं साढ़े नौ उदो तो इन्होंने मेरी एकदम फोन जा मैं घरे गया एकदम फोन बी आ जा भजन पवा दी आराम जाने हूँ बई भी घर आया बैठा अगे कर दें डे कंटिन्यू हूँ एनर्जी हैगी है पर अज तो चल लगना आराम कर लो मैं बना लाना डेढ़ बज गए तो हल तक पूरे दिन का हल तक कुछ भी नहीं खाता सवेरे एक केला खा के गया जाते हूँ फटाफट कोई इदा दील रेडी कर लगे शेक जहा बी पी के फटाफट खादा जाए जरा बर्फ क्यों बाद एकदम बीता भी नहीं आ रहा काली काली जमीन लैनी पै रही है बर्फ ना बनती फिर तुम कहना चिल नहीं है चिल्ड नहीं है चिल नहीं है चिल्ड नहीं है चलो जी कर ली आप मील डन चलो मैं मैनू ऐ सीगा ओही मैं ओ हिसाब नाल टाइम एडजस्ट कीता होया सी चलो जो भी हुंदा सही टाइम बारे सही ने सही है सरप्राइज़ ही तकले हजे बहुत पहला मैं तो लिख बुक लैन लगा ही फिर मैं लई नहीं मैं कहा शायद भाजी कोल होवे मैं कहा देखिया ओ सच्ची पई सी की पटियाले दी की करे सी मैं कहा मैं पंजाब दे विच बहुत सारे बस स्टैंड्स ते गया पर किते भी मैं पॉजिटिविटी वाली बुक्स नहीं देखी इत्थे हैगी सी इत्थे ही हुंदी है जदों मर्जी देख लो
ਪਟਿਆਲੇ ਬੱਸ ਸਟੈਂਡ ਤੋਂ ਹੁੰਦੀ ਹੈ। ਅੱਛਾ ਤਾਂ ਪਟਿਆਲੇ ਦੀ ਵਧੀਆ ਗੱਲ ਦੱਸਤੀ ਤੁਸੀਂ। ਜੇ ਆਪਾਂ ਚੀਜ਼ ਦੀ ਰੈਜ਼ਿਸਟੈਂਸ ਖਤਮ ਕਰ ਦਈਏ ਰਾਈਟ ਰਾਈਟ ਚਾਹੁੰਦਾ ਹਰੇਕ ਹੁੰਦਾ ਹੁਣ ਬਾਹਰ ਨਿਕਲ ਕੇ ਕੋਈ ਲੱਭਦਾ ਨਹੀਂ ਫਿਰਦਾ ਇਹ ਚੀਜ਼ ਆਪਾਂ ਜੇ ਰੈਜ਼ਿਸਟੈਂਸ ਕੱਟ ਦਈਏ ਲੋਕੀ ਕੰਮ ਬਹੁਤ ਕਰ ਲੈਣਗੇ ਚਾਹੁੰਦਾ ਹਰੇਕ ਹੀ ਹੈ ਤਾਂ ਉਹਦਾ ਵੀ ਆਪਣੇ ਆਪ ਪੈਸੇ ਕਮਾ ਸਕੇ ਮਤਲਬ ਉਹਨੂੰ ਉਸ ਲੈਵਲ ਤੱਕ ਲੈ ਜਾਓ ਉਸ ਲਾਈਫ ਬਣਾ ਦਿਓ ਉਹਨੂੰ मतलब वेब डेवलपिंग कोर्स कर ले मतलब आप सारे ना मतलब कोई लाइफ कितने कितने अपना लैसन सीखते हैं ना तो मेरे मेंटर ने मतलब मैं पहली जिंदगी जा लैसन सिखा रही कहना भी थोड़ा लाइफ जो भी गोल है ना हाँ लिख के ना अपने हमेशा कैरी करो ठीक है क्योंकि कदे कदे की होंगे कहते भी असं गोल तो डिसाइड कर लें पर असं अपने माइंड में प्रिपेयर नहीं कराते हैं उस गोल के लिए तो फिर वो गोल सा बहुत छेती वैनिश हो जाता लाइफ से फिर सूँ याद भी नहीं रहता भी असं कदम गोल गोल सोचा जिम्मे हूँ मेरा गोल कड़ा मैं डेली अपने कैरी करता है ਇਹਦੇ ਮੈਂ ਆਪਣੀ ਲਾਈਫ ਦਾ ਗੋਲ ਲਿਖਿਆ ਹੋਇਆ ਮੇਰੀ ਕੰਪਨੀ ਦਾ ਜਿਹੜਾ ਮੇਰਾ ਐਕਚੁਅਲੀ ਅਲਟੀਮੇਟਲੀ ਗੋਲ ਹੈਗਾ ਹੈ ਤਾਂ ਮਤਲਬ ਬੇਸਿਕਲੀ ਕੀ ਹੈ ਮੈਨੂੰ ਹਰ ਟਾਈਮ ਰਿਮਾਇੰਡ ਕਰਾਉਂਦਾ ਵੀ ਮੈਂ ਕੰਮ ਜਿਹੜਾ ਕਰ ਰਿਹਾ ਮੈਂ ਕਿਉਂ ਕਰਨਾ ਹੈ ਅਤੇ ਮੈਨੂੰ ਕਿਉਂ ਲਾਈਫ ਦੇ ਵਿੱਚ ਅੱਗੇ ਜਿਹੜਾ ਵਧਣਾ ਹੈ ਅਤੇ ਬੈਕ ਸਾਈਡ 'ਤੇ ਕਹਿ ਲਓ ਮੈਂ ਆਪਣੇ ਅਕੋਰਡਿੰਗ ਕਸਟਮਾਈਜ਼ ਕਰਕੇ ਬਣਾਈ ਸੀ ਡਿਜ਼ਾਇਨ ਕਰਕੇ ਸਾਰੇ ਫੋਲੋ ਕਰਦਾ ਮੈਂ ਉਹਨਾਂ ਨੂੰ ਬਣਾਈ ਆ ਅਤੇ ਮਤਲਬ ਇਹਦੇ ਵਿੱਚ ਮੈਂ ਇਹੀ ਲਿਖਿਆ ਵੀ ਆ ਜਿਹੜੇ ਬੰਦੇ ਇਹਨਾਂ ਨੂੰ ਫੋਲੋ ਕਰਦਾ ਇਹ ਸਾਰੇ ਮੈਨੂੰ ਰੈਗੂਲਰਲੀ ਲਾਈਫ ਦੇ ਵਿੱਚ ਡੇਲੀ ਗਾਈਡੈਂਸ ਜਿਹੜੀ ਆ ਉਹ ਦੇ ਰਹੇ ਨੇ ਟਾਈਮ ਟੂ ਟਾਈਮ 'ਤੇ ਠੀਕ ਕਹਿ ਲਓ ਵੀ ਇਹਦਾ ਵੀ ਇੱਕ ਸਾਇੰਟੀਫਿਕ ਤਰੀਕਾ ਆ ਜਦੋਂ ਆਪਾਂ ਕਿਸੇ ਚੀਜ਼ ਨੂੰ ਵਾਰ ਵਾਰ ਰਿਪੀਟ ਕਰਦੇ ਹਾਂ ਨਾ ਤਾਂ ਸਾਡਾ ਜਿਹੜਾ ਬ੍ਰੇਨ ਆ ਉਹ ਆਲਰੇਡੀ ਇਸ ਚੀਜ਼ ਦੇ ਵੱਲ ਅਟਰੈਕਟ ਕਰਨਾ ਸਟਾਰਟ ਕਰ ਦਿੰਦੀ ਚੀਜ਼ਾਂ ਪ੍ਰਿਪੇਅਰ ਹੋ ਜਾਂਦਾ ਮਾਇੰਡ ਵੀ ਹਾਂ ਯਾਰ ਆਹ ਚੀਜ਼ ਆ ਜਿਹੜੀ ਆ ਮੈਂ ਲਾਈਫ ਦੇ ਵਿੱਚ ਇਹਦੇ ਵੱਲ ਜਿਹੜਾ ਗਰੋ ਕਰ ਰਿਹਾ ਹਾਂ ਉਹ ਚੀਜ਼ ਮਤਲਬ ਛੋਟਾ ਜਿਹਾ ਹੈ ਤਾਂ ਦੇਖਣ ਨੂੰ ਟੂਲ ਬਹੁਤ ਛੋਟਾ ਆ ਪਰ ਮਤਲਬ ਬਾਲਾ ਬਹੁਤ ਇੰਪੈਕਟ ਕਰਦਾ ਕੰਮ ਦਾ ਟੂਲ ਹੈ ਮਤਲਬ ਇਹ ਰੈਗੂਲਰਲੀ ਇਹ ਜਿਹੜਾ ਮੈਂ ਕੈਰੀ ਕਰਦਾ ਅਤੇ ਇਹ ਸਾਰੇ ਮੈਂ ਤੁਹਾਡੇ ਲਈ ਲੱਗਿਆ ਜੀ ਠੀਕ ਹੈ ਥੈਂਕ ਯੂ ਤਾਂ ਇਹ 'ਤੇ ਮੈਂ ਮਤਲਬ ਹੁਣ ਇਹ ਲਿਖ ਲਾਂ ਹਾਂ ਇਹ 'ਤੇ ਜਿਹੜਾ ਤੁਹਾਡਾ ਵੀ ਲਾਈਫ ਦੇ ਜਿਹੜੇ ਗੋਲ ਨੇ ਨਾ ਉਹ ਤੁਸੀਂ ਇਹਦੇ ਉੱਤੇ ਆਪਣੇ ਲਿਖ ਲਓ ਠੀਕ ਹੈ ਵੱਡੇ ਛੋਟੇ ਜਿੰਨੇ ਵੀ ਗੋਲ ਹੈਗੇ ਸਾਰੇ ਮਤਲਬ ਇਹ 'ਚ ਗੋਲ 'ਚ ਮਤਲਬ ਇੱਕ 'ਤੇ ਹੀ ਲਿਖਾਂ ਮਤਲਬ ਅਲੱਗ ਅਲੱਗ ਗੋਲ ਤੁਸੀਂ ਅਲੱਗ ਅਲੱਗ ਵੀ ਲਿਖ ਸਕਦੇ ਹੋ ਪਰ ਕਹਿ ਲਓ ਵੀ ਇੱਕ ਗੋਲ ਇਸ ਤਰੀਕੇ ਨਾਲ ਲਿਖ ਲਓ ਵੀ ਜਿਹਦੇ ਵਿੱਚ ਤੁਹਾਡਾ ਲਾਈਫ ਟਾਈਮ ਸਾਰੇ ਵਿਜ਼ਨ ਉਹ ਕਵਰ ਆ ਉਹ ਕਵਰ ਹੋ ਜਾਏ ਉਹ ਤੁਸੀਂ ਆਪਣੇ ਆਪ ਨੂੰ ਫਿਰ ਡੇਲੀ ਲੈਵਲ ਦੇ ਉੱਤੇ ਜਿਹੜਾ ਰਿਮਾਈਂਡ ਕਰਾਓ ਤਾਂ ਕਿ ਜਿਹੜਾ ਉਹ ਆਈਡੀਆ ਤੁਹਾਡੇ ਮਾਈਂਡ ਦੇ ਵਿੱਚ ਅਲਟੀਮੇਟਲੀ ਜਿਹੜਾ ਉਹ ਫੀਡ ਹੋ ਜਾਏ ਵੀ ਹਾਂ ਇਹ ਚੀਜ਼ ਆ ਜਿਹਦੇ ਲਈ ਮੈਂ ਲਾਈਫ ਦੇ ਵਿੱਚ ਜਾਣਾ ਚਾਹੁੰਦਾ ਹਾਂ ਆ ਹਿਊਮਨ ਪੋਟੈਂਸ਼ੀਅਲ ਗਰੋਥ ਹੈ ਤੁਹਾਡਾ ਹਾਂਜੀ ਮੇਰੀ ਕੰਪਨੀ ਦਾ ਠੀਕ ਹੈ ਆ ਤਾਂ ਜੀ ਲਿਖ ਦਿੰਦਾ ਇਹ ਤੇ ਮੈਂ ਆਪਣਾ ਗੋਲ ਆ ਤਾਂ ਚੀਜ਼ ਬਈ ਆਹ ਹੋਇਆ ਇੱਕ ਉਹਦੀ ਮੈਂ ਨਾ ਵੀਡੀਓ 'ਚ ਦੇਖਿਆ ਸੀਗਾ ਆਪਣਾ ਵਿਸ਼ੇਨ ਲਖਿਆਨੀ ਦੀ ਉਹਦੇ ਇੱਕ ਆਉਂਦੇ ਹੁੰਦੇ ਆ ਉਹ ਕਹਿੰਦੇ ਆਪਣਾ ਜਰਨਲ ਲਿਖ ਡਾਇਰੀ ਹਾਂਜੀ ਉਹ ਲਾਈਫ ਬੁੱਕ ਵਗੈਰਾ ਲਾਈਫ ਬੁੱਕ ਕਹਿੰਦੇ ਜੀ ਉਹਦੇ ਵਿੱਚ ਉਹ ਬੇਸਿਕਲੀ ਉਹਨੇ 7 ਲਾਈਫ ਦੇ ਏਰੀਆਜ਼ ਨੂੰ ਡਿਫਾਈਨ ਕੀਤਾ ਹੋਇਆ ਜਿਹਦੇ ਵਿੱਚ ਉਹ ਸਪੈਸੀਫਿਕਲੀ ਲਿਖਦਾ ਵੀ ਹਰੇਕ ਏਰੀਆ ਦੇ ਵਿੱਚ ਉਹਨਾਂ ਦਾ ਕਿਹੜਾ ਕਿਹੜਾ ਲਾਈਫ ਦਾ ਗੋਲ ਹੈ ਠੀਕ ਹੈ ਮਤਲਬ ਇਹ ਚੀਜ਼ਾਂ ਆਪਾਂ ਨੂੰ ਆਹ ਹੁਣ ਜਿਹੜੇ ਆ ਗੱਲ ਹੋ ਰਹੀ ਹੈ ਨਾ ਗੋਲ ਦੀ ਇਹਨੂੰ ਆਪਾਂ ਹੁਣ ਮਤਲਬ ਆਪਾਂ ਰੋਜ਼ ਉਹ ਯਾਦ ਰੱਖਾਂਗੇ ਮਤਲਬ ਆਪਣੇ ਟਰੈਕ ਤੋਂ ਡਿਸਟ੍ਰੈਕਟ ਨਹੀਂ ਹੋਵਾਂਗੇ ਆਲੇ ਦੁਆਲੇ ਨਹੀਂ ਉਤਰਾਂਗੇ ਆਪਾਂ ਨੂੰ ਯਾਦ ਰਹੂਗਾ ਆਪਣਾ ਗੋਲ ਕੀ ਹੈ ਗੋਲ ਕੀ ਹੈ ਆਪਾਂ ਨੂੰ ਰਿਮਾਈਂਡ ਰਹੂਗਾ ਪਹਿਲੀ ਗੱਲ ਤਾਂ ਇਹੀ ਹੈ ਵੀ ਆਪਾਂ ਨੂੰ ਆਪਣਾ ਗੋਲ ਯਾਦ ਰਹਿਣਾ ਚਾਹੀਦਾ ਤੇ ਆਪਾਂ ਰੋਜ਼ ਇੱਕ ਗੱਲ ਛੋਟੀ ਜਿਹੀ ਹੈ ਜਿਵੇਂ ਬਾਈ ਨੇ ਕਿਹਾ ਪਰ ਇਹ ਗੱਲ ਬਹੁਤ ਮਹਿੰਗੀ ਬਹੁਤ ਵੱਡੀ ਗੱਲ ਹੈ ਬਿਲਕੁਲ ਬਈ ਥੈਂਕ ਯੂ ਵੀਰੇ ਵੈਲਕਮ ਬਾਈ ਇੱਕ ਚੀਜ਼ ਹੋਰ ਸੀ ਕਿਹਾ ਵੀਰੇ ਜਿਹੜੀ ਮੇਰੀ ਪਹਿਲੀ ਪਬਲਿਸ਼ਿੰਗ ਜਿਹੜੀ ਮੈਂ ਪਬਲਿਸ਼ ਕੀਤੀ ਆ ਬੇਸਿਕਲੀ ਇਹ ਇੱਕ ਜਰਨਲ ਆ ਬੁੱਕ ਨਹੀਂ ਹੈਗੀ ਬੁੱਕ ਕਮ ਜਰਨਲ ਆ ਸੋ ਇਹਦਾ ਬੇਸਿਕ ਪ੍ਰਿੰਸੀਪਲ ਕੀ ਆ ਵੀ ਇਹਦੇ ਵਿੱਚ ਇਹ 3 ਪ੍ਰੋਸੈਸ ਦੇ ਵਿੱਚ ਸਟੈਪ ਦੇ ਵਿੱਚ ਇਹਨਾਂ ਨੂੰ ਡਿਵਾਈਡ ਕੀਤਾ ਲਾਈਫ ਦੇ ਵਿੱਚ ਕੀ ਹੁੰਦਾ ਨਾ ਕਦੇ ਕਦੇ ਅਸੀਂ ਇੰਨੀ ਭੱਜ ਦੌੜ ਦੇ ਵਿੱਚ ਪੈ ਰਹੇ ਹਾਂ ਕਿ ਅਸੀਂ ਭੁੱਲ ਜਾਂਦੇ ਲਾਈਫ ਦੇ ਵਿੱਚ ਵੀ ਅਸੀਂ ਕੀ ਕੁਛ ਆਲਰੇਡੀ ਅਚੀਵ ਕਰ ਚੁੱਕੇ ਹਾਂ ਤਾਂ ਮਤਲਬ ਇਹ ਇੱਕ ਜਰਨਲ ਆ ਜਿਹਦੇ ਵਿੱਚ ਰੈਗੂਲਰ ਪ੍ਰੈਕਟਿਸ ਦੇ ਵਿੱਚ ਮੈਂ ਵੀ ਇਹਨੂੰ ਰੱਖਦਾ ਹਾਂ ਅਤੇ ਇਹਦੇ ਵਿੱਚ ਮੈਂ ਉਹ ਸਾਰੀਆਂ ਚੀਜ਼ਾਂ ਲਿਖਦਾ ਵਾਂ ਜਿਹੜੀਆਂ ਮੇਰੀ ਲਾਈਫ 'ਚ ਹੈਗੀਆਂ ਨੇ ਅਤੇ ਜਿਹਦੇ ਲਈ ਮੈਂ ਗ੍ਰੇਟਫੁਲ ਹਾਂ ਠੀਕ ਹੈ ਮਤਲਬ ਜਿਹੜੀਆਂ ਚੀਜ਼ਾਂ ਦੇ ਲਈ ਮੈਂ ਸ਼ੁਕਰਗੁਜ਼ਾਰ ਹਾਂ ਉਹ ਸਾਰੀਆਂ ਚੀਜ਼ਾਂ ਮੈਂ ਇਹਦੇ ਵਿੱਚ ਲਿਖਦਾ ਹਾਂ ਅਤੇ ਇਹੀ ਚੀਜ਼ ਤੋਂ ਮੈਨੂੰ ਹੁਣ ਗੱਲ ਯਾਦ ਆਈ ਵੀ ਮੈਂ ਕਿ ਬੜਾ ਜ਼ਿਆਦਾ ਥੈਂਕਫੁੱਲ ਹਾਂ ਮਤਲਬ ਆਪਾਂ ਯੂਟਿਊਬ ਦਾ ਵੀ ਜਿਹਦੇ ਨਾਲ ਮੈਂ ਇੱਦਾਂ ਦੇ ਲੋਕ ਇੱਦਾਂ ਦੇ ਆਪਣੇ ਲੋਕ ਵਰਡ ਮਾੜਾ ਤਾਂ ਨਹੀਂ ਠੀਕ ਹੈ ਕਹਿ ਦਿੰਦੇ ਨੇ ਵੀ ਇੱਦਾਂ ਦੇ ਬੰਦਿਆਂ ਨੂੰ ਆਪਾਂ ਅਟਰੈਕਟ ਕਰ ਰਹੇ ਹਾਂ ਮਤਲਬ ਆਪਾਂ ਇੰਨੇ ਚੰਗੇ ਚੰਗੇ ਸ਼ਖਸੀਅਤਾਂ ਨੂੰ ਜਿਹਨਾਂ ਨੇ ਇੱਦਾਂ ਦੀਆਂ ਬੁੱਕਸ ਲਿਖ ਚੁੱਕੇ ਨੇ ਅਤੇ ਹੋਰਾਂ ਨੂੰ ਗਾਈਡ ਕਰ ਰਹੇ ਨੇ ਤਾਂ ਮੈਂ ਵੀ ਬਹੁਤ ਜ਼ਿਆਦਾ ਥੈਂਕਫੁੱਲ ਹਾਂ ਆਪਾਂ ਹੁਣ ਇਹੀ ਗੱਲ ਤੋਂ ਮੈਨੂੰ ਹੁਣ ਇੱਕਦਮ ਥੋਟ ਆਇਆ ਦਿਮਾਗ 'ਚ ਵੀ ਆਪਾਂ ਵੀ ਕਿੰਨਾ ਕੁਛ ਮਤਲਬ ਆਪਾਂ ਉਹ ਚੀਜ਼ਾਂ ਨੂੰ ਦੇਖਦੇ ਆਪਾਂ ਫਿਰ ਵੀ ਟੈਨਸ਼ਨ 'ਚ ਪਏ ਚੀਜ਼ਾਂ 'ਚ ਪਏ ਰਹਿੰਦੇ ਹਾਂ ਵੀ ਆਪਾਂ ਕਿੰਨਾ ਕੁਛ ਅਚੀਵ ਕਰ ਚੁੱਕੇ ਹਾਂ ਬਿਲਕੁਲ ਭਾਜੀ ਇਹਨੂੰ ਤਾਂ ਮੈਂ ਜ਼ਰੂਰ ਪੜੂੰਗਾ ਵੀਰੇ ਹਾਂਜੀ ਇਹ ਤਾਂ ਮੇਰੀ ਹੈਗਾ ਵੀ ਪੜਨ ਤੋਂ ਇਲਾਵਾ ਇਹ ਨਾ ਡੇਲੀ ਰੈਗੂਲਰ ਲਿਖਣ ਨਾਲ ਇਹਦੇ ਵਿੱਚ ਦੇਖੋਗੇ ਜੇ ਤੁਸੀਂ ਓਪਨ ਕਰਕੇ ਦੇਖੋਗੇ ਇਹਦੇ ਵਿੱਚ ਤੁਹਾਨੂੰ ਜ਼ਿਆਦਾ ਬਲੈਂਕ ਸਪੇਸਿਸ ਡੇਲੀ ਕੋਡ ਦੇ ਨਾਲ ਦਿਖਣਗੀਆਂ ਤਾਂ ਮਲਾ ਜਿਹੜੇ ਮੈਂ ਇਹਦੇ ਵਿੱਚ ਪੇਜ ਛੱਡੇ ਹੋਏ ਨੇ ਇਹਦੇ 'ਚ ਤੁਸੀਂ ਡੇਲੀ ਰੈਗੂਲਰਲੀ ਆਪਣਾ ਗ੍ਰੈਟੀਟਿਊਡ ਲਿਖਦੇ ਹੋ
ਜਿਹੜੀਆਂ ਚੀਜ਼ਾਂ ਤੁਸੀਂ ਤੁਸੀਂ ਗ੍ਰੈਟੀਟਿਊਡ ਨਾਲ ਫਿਰ ਆ ਤਿੰਨ ਕੁਐਸਚਨ ਇਹੋ ਜਿਹੇ ਨੇ ਜਿਹੜੇ ਤੁਹਾਨੂੰ ਡੇਲੀ ਕੁਝ ਵੱਖਰਾ ਸੋਚਣ ਦੇ ਲਈ ਜ਼ਿੰਦਗੀ 'ਚ ਮਜਬੂਰ ਕਰਦੇ ਨੇ ਵੀ ਮੈਂ ਕੀ ਆਪਣੀ ਲਾਈਫ ਦੇ ਵਿੱਚ ਕਰਨਾ ਆ ਤਾਂ ਉਹ ਇੱਕ ਤਰ੍ਹਾਂ ਕਹਿ ਲਓ ਵੀ ਤੁਹਾਡੇ ਦਿਨ ਦੀ ਜਿਹੜੀ ਫੋਕਸ ਆ ਅਟੈਂਸ਼ਨ ਆ ਉਹ ਸੈੱਟ ਕਰ ਲੈਂਦੇ ਆ ਤਾਂ ਉਸ ਤਰੀਕੇ ਦੇ ਨਾਲ ਇਹਨੂੰ ਡਿਜ਼ਾਈਨ ਕਰਕੇ ਜਿਹੜਾ ਮੈਂ ਬਣਾਇਆ ਮੈਂ ਇੱਕ ਵਾਰ ਨਾ ਇਹਨੂੰ ਪੂਰਾ ਮਤਲਬ ਦੇਖ ਪੜੂੰਗਾ ਹਾਂਜੀ ਹਾਂਜੀ ਸਾਰਾ ਕੁਝ ਇਹ ਤੇ ਇਹਨੂੰ ਯੂਜ਼ ਕਰੂੰਗਾ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਵੀ ਰეკਮੈਂਡ ਦੱਸੂੰਗਾ ਵੀ ਇਹ ਕਿਵੇਂ ਆ ਉਦੋਂ ਹੀ ਆਪਾਂ ਇੱਕ ਵਾਰ ਇਹਨੂੰ ਗੋ ਥਰੂ ਹੋ ਗਈ ਆਪਾਂ ਅੱਗੇ ਦੱਸ ਸਕਦੇ ਬਿਲਕੁਲ ਬਿਲਕੁਲ ਵੀ ਤੁਸੀਂ ਆਪਣੇ ਪਰਸਨਲ ਐਕਸਪੀਰੀਅੰਸ ਦੇ ਉੱਤੇ ਜਿਹੜਾ ਉਹ ਬੈਟਰ ਐਕਸਪਲੇਨ ਕਰ ਸਕਦੇ ਹਾਂਜੀ ਹਾਂਜੀ ਥੈਂਕ ਯੂ ਰੇ ਆਹ ਚੀਜ਼ ਤਾਂ ਮੈਨੂੰ ਇਹ ਚੀਜ਼ਾਂ ਦਾ ਮੈਂ ਭੁੱਖਾ ਮਤਲਬ ਆਹ ਚੀਜ਼ਾਂ ਦਾ ਮੈਨੂੰ ਕਿਤਾਬਾਂ ਦਾ ਨਾ ਇਹ ਤਾਂ ਇੱਕ ਅੱਧੇ ਦਿਨ 'ਚ ਇਹਦਾ ਹੁਣ ਇਹਨੂੰ ਵੀ ਸ਼ੁਰੂ ਕਰ ਦਿਓ ਅਤੇ ਲਿਖਣਾ ਵੀ ਸ਼ੁਰੂ ਕਰ ਦੂੰ ਅਤੇ ਆਹ ਬਾਈ ਨੇ ਕੁਛ ਲਿਖਿਆ ਹੋਇਆ ਸਪੈਸ਼ਲ ਅਤੇ ਇਹਨੂੰ ਮੈਂ ਬਾਅਦ 'ਚ ਹੀ ਪੜੂੰਗਾ ਬਾਅਦ 'ਚ ਤੁਹਾਨੂੰ ਪੜ੍ਹ ਕੇ ਦੱਸੂੰਗਾ ਹੋਰ ਦੱਸੋ ਬਾਈ ਹੁਣ ਤੁਸੀਂ ਘਰੇ ਆਏ ਹੋ ਤਾਂ ਚੱਲ ਹੋ ਗਿਆ ਸਾਰਾ ਕੁਛ ਵੀਡੀਓ ਆਪਾਂ ਬਣਾ ਲਈਆਂ ਪੋਡਕਾਸਟ ਵੀ ਕਰ ਲਿਆ ਹੁਣ ਤੁਹਾਡੀ ਕੀ ਸੇਵਾ ਕਰੀਏ ਕੀ ਖਾਣਾ ਪੀਣਾ ਦੱਸੋ ਜੋ ਮਰਜ਼ੀ ਖਵਾ ਦਿਓ ਵੈਸੇ ਤਾਂ ਭਾਈ ਤੁਹਾਨੂੰ ਪਤਾ ਡਾਈਟ ਤੇ ਹਜੇ 15 ਦਿਨ ਦਾ ਟਾਈਮ ਲੱਗਿਆ ਨਹੀਂ ਉਹਨਾਂ ਦਾ ਘਰ ਵਾਲੇ ਛੱਡੂ ਕੋਈ ਗੱਲ ਨਹੀਂ ਚਲੋ ਮੈਂ ਲਿਆਉਣਾ ਇਕੱਠੇ ਹੀ ਡਾਈਟ ਕਰਨ ਖਾਂਦੇ ਆ ਜੋ ਮੇਰਾ ਬਣਾਇਆ ਹੋਇਆ ਵੀ ਮੈਂ ਭਾਈ ਨੂੰ ਦਿੰਦਾ ਹਾਂ ਮੈਂ ਐਕਚੁਅਲੀ ਮੈਨੂੰ ਨਾ ਡੇਰੀ ਪ੍ਰੋਡਕਟ ਤੋਂ ਅਲਰਜੀ ਹੈ ਮੈਨੂੰ ਕੋਲਡ ਹੋ ਗਿਆ ਚਲੋ ਫਿਰ ਹੁਣ ਕੀ ਕਰ ਸਕਦੇ ਆ ਹੁਣ ਕੁਝ ਹੋਰ ਲਿਆਉਣਾ ਚਾਹੀਦਾ ਫੂਡ ਦਾ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ ਆਹ ਚੀਜ਼ ਸੀਗੀ ਚੱਲ ਕੋਈ ਨਾ ਤੂੰ ਗੱਲ ਕਿੰਨੇ ਘੰਟੇ ਦੀ ਨੀਂਦ ਕੱਢ ਲਈ ਮੈਂ ਜਦੋਂ ਆਇਆ ਸੀ ਐਡੇ ਉੱਚੇ ਉੱਚੇ ਘਰਾੜੇ ਵੱਜ ਰਹੇ ਸੀ ਕੁਛ ਸਪੈਸ਼ਲ ਭੇਜਿਆ ਸੀਗਾ ਬਣਾ ਕੇ ਤਾਂ ਮੈਂ ਤਾਂ ਆਇਆ ਸੀਗਾ ਕਹਿੰਦੇ ਉਹਨਾਂ ਦੇ ਸਾਹਮਣੇ ਖੋਲਿਓ ਤਾਂ ਮੈਂ ਤਾਂ ਬਾਕੀ ਆਇਆ ਬਾਕੀ ਫਿਰ ਮੈਂ ਖੋਲ ਕੇ ਦੇਖਦਾ ਮੇਰੇ ਦੰਦ ਥੋੜੇ ਜਿਹੇ ਸੁਖਬੀਰ ਕੌਰ ਨਹੀਂ ਸੁਖਮਨ ਕੌਰ ਬਹੁਤ ਸੋਹਣਾ ਬਣਾਇਆ ਸੋਹਣਾ ਯਾਰ ਆਰਟਿਸਟ ਹੈ ਉਹ ਹਨਾ ਕਦੇ ਮੈਂ ਵੀ ਹੁੰਦੀ ਸੀ ਬਹੁਤ ਜ਼ਿਆਦਾ ਚਲ ਹੁਣ ਦੂਜਾ ਖੋਲਦੇ ਆ ਲਓ ਚੱਕ ਲਓ ਉਹਨਾਂ ਦੇ ਵੀ ਨਹੀਂ ਅੱਜ ਨੂੰ ਅਬ ਆਤਾ ਹੈ ਇਸਕਾ ਨੰਬਰ ਇੱਕ ਬੁੱਕ ਐਂਦਾ ਇੱਕ ਬੁੱਕ ਬਾਈ ਦੇ ਅੰਦਰ ਵੀ ਪਈ ਹੈ ਹਾਊ ਟੂ ਮਲਟੀਪਲਾਈ ਯੋਰ ਬੇਬੀਜ਼ ਇੰਟੈਲੀਜੈਂਸ ਅੱਛਾ ਇਹ ਤਾਂ ਬੱਚੇ ਵੀ ਲਿਆ ਰਹੀ ਹੈ ਜਿਵੇਂ ਰਿਵਾਈਜ਼ਡ ਐਂਡ ਅਪਡੇਟਡ ਠੀਕ ਹੈ ਇਹ ਹੁਣ ਮੌਕੇ ਦੇ ਮੌਕੇ ਦੀ ਕਿਤਾਬ ਹੈ ਜੇ ਤੁਹਾਨੂੰ ਵੀ ਕਿਸੇ ਨੂੰ ਇੱਦਾਂ ਇਹਦੇ ਰਿਲੇਟਡ ਚਾਹੀਦੇ ਤਾਂ ਦੇਖ ਲਓ ਪੜ੍ਹ ਲਓ ਬੁੱਕ ਦਾ ਨਾਮ ਅਤੇ ਹੁਣ ਆ ਜਾਓ ਨੈਕਸਟ ਬਾਈ ਪੂਰਾ ਐਨ ਸੋਚ ਵਿਚਾਰ ਕੇ ਲੈ ਆਇਆ ਚੀਜ਼ਾਂ ਚੌਕਲੇਟਸ ਨੇ ਬਣਾਉਣਾ ਤੂੰ ਚੰਗਾ ਬੰਦਾ ਯਾਰ ਤੂੰ ਕੀ ਹੁਣ ਕਾਹਨੂੰ ਆਉਣਾ ਸੀਗਾ ਇੰਨੀ ਲੇਟ ਅੱਜ ਦਾ ਦਿਨ ਬੜਾ ਹੀ ਜ਼ਿਆਦਾ ਵੀ ਸੀਗਾ ਮਤਲਬ ਜਮਾਂ ਹੀ ਟਾਈਮ ਨਹੀਂ ਮਿਲਿਆ ਮੈਨੂੰ ਵੀਡੀਓ ਬਣਾਉਣ ਦਾ ਅੱਗੇ ਡੇ ਆਪਣਾ ਕੰਟੀਨਿਊ ਕਰਨ ਦਾ ਬੜੇ ਅੱਜ ਤਾਂ ਬੜੇ ਮਤਲਬ ਪੂਰੇ ਦਿਨ 'ਚ ਮੈਂ ਹੁਣ ਆਪਣੀ ਮੀਲਾਂ ਹੁਣ ਲੈਣ ਲੱਗਿਆ ਉਹ ਤੋਂ ਪਹਿਲਾਂ ਓਟਸ ਖਾਧੇ ਸੀ ਉਹ ਤਾਂ ਮਤਲਬ ਮੈਂ ਸਵੇਰੇ ਉੱਠਦੇ ਸਾਰ ਖਾਣੇ ਹੁੰਦੇ ਨੇ ਤਾਂ ਉਹ ਖਾਧੇ ਸੀ ਮੈਂ 3-4 ਵਜੇ ਆਈ ਥਿੰਕ ਹੈ ਨਾ ਅਤੇ ਉਹ ਤੋਂ ਬਾਅਦ ਹੁਣ ਆਹ ਹੁਣ ਟਾਈਮ ਹੋ ਗਿਆ 8:30 ਤਾਂ ਹੁਣ ਦੂਜੀ ਮੀਲ ਹੁਣ ਆ ਚੌਲ ਹੁਣ ਮਿਲੇ ਨੇ ਮੈਨੂੰ ਪੂਰੇ ਦਿਹਾੜੀ ਤੋਂ ਬਾਅਦ ਇੰਨਾ ਕੁ ਜ਼ਿਆਦਾ ਹੈਕਟਿਕ ਸ਼ਡਿਊਲ ਰਿਹਾ ਹੁਣ ਤੱਕ ਤਾਂ ਮੈਂ ਇੰਨਾ ਕੁ ਜ਼ਿਆਦਾ ਹੁਣ ਥੱਕ ਚੁੱਕਿਆ ਅੱਜ ਵਧੀਆ ਨੀਂਦ ਕੱਢ ਲਈ ਹੁਣ ਵੀ ਇਹਨੂੰ ਨੀਂਦ ਚੜੀ ਹੋਈ ਹੈ ਉਹ ਇੰਜੈਕਸ਼ਨ ਤੋਂ ਬਾਅਦ ਇੱਕ ਤਾਂ ਮੈਨੂੰ ਭੁੱਖ ਵੱਧ ਲੱਗਦੀ ਹੈ ਦੂਜਾ ਮੈਨੂੰ ਨੀਂਦ ਆ ਰਹੀ ਹੈ ਜਿਵੇਂ ਮੈਂ ਇਹ ਸੋਚਦੀ ਸੀ ਨਾ ਵੀ ਰਾਤ ਨੂੰ ਨੀਂਦ ਘੱਟ ਆਉਂਦੀ ਸੀਗੀ ਅੱਜ ਮੈਨੂੰ ਲੱਗਦਾ ਮੈਂ ਸੋ ਇੰਨਾ ਸੋ ਵੀ ਲਈ ਹਾਂ 2-3 ਘੰਟੇ ਹੈ ਨਾ ਹੁਣ ਫਿਰ ਉੰਨੀ ਨੀਂਦ ਆ ਰਹੀ ਹੈ ਅੱਜ ਠੀਕ ਹੈ ਨਾਲੇ ਤੁਹਾਡੀ ਕਹਿੰਦੇ
ਦੂਜੀ ਮੀਲ ਆ ਦੋ ਹੋਰ ਮੀਲ ਵੀ ਹੁਣ ਟਾਈਮ ਦੇਖੋ ਕਦ ਆਉਗੀ ਦੀ ਵਾਰੀ ਦੂ ਤੀਜੀ ਚੌਥੀ ਦੀ ਹੁਣ ਪਰ ਸੌ ਜਾਣਾ ਤੇ ਟਾਈਮ ਸਿਰ ਨੀਂਦ ਵੀ ਬੜੀ ਸਫਰ ਹੋ ਰਹੀ ਹੈ ਬੜੇ ਦਿਨਾਂ ਤੋਂ ਆਪਾਂ ਹੁਣ ਸੋਚਿਆ ਤਾਂ ਹੀ ਆ ਵੀ ਹੁਣ ਜਾ ਕੇ ਸੌ ਜਾਣਾ ਪਰ ਜਾ ਕੇ ਬੈੱਡ ਤੇ ਫੋਨ ਨਾ ਵਰਤਣਾ ਸ਼ੁਰੂ ਕਰਦਾ ਮੈਂ ਤੁਸੀਂ ਵੀ ਸਾਰੇ ਐਵੇਂ ਕਰਦੇ ਹੋਣੇ ਹਨਾ ਇਹ ਆਪਾਂ ਬੜੀ ਗਲਤ ਆਦਤ ਪਾ ਲਈ ਹੋਈ ਆ ਬਈ ਸੌਣ ਵੇਲੇ ਜਿਹੜਾ ਫੋਨ ਚੱਕ ਲੈਂਦੇ ਹਨਾ ਅੱਧੀ ਨੀਂਦ ਦਾ ਦਾ ਟਾਈਮ ਆਪਣਾ ਖਰਾਬ ਕਰ ਦਿੰਦੀ ਹੈ 99% ਲੋਕ कई दिन ला के बना पाऊंगा भी कद सवेर आला पार्ट अलग दिन शूट कर लिया दोपहर आला पार्ट अलग दिन ए हुण अज ए च मेरे डेली रूटीन आले च दोपहर तक आली पार्ट मैं अज शूट कर पाया उस बाद इन्ना बिजी हो गया कि मैं कैमरा कढ़न तक का भी टाइम नहीं मिला तो असं मैं हूँ ही जस्ट घर आके बैठे ही तो हूँ मैं जाके मैं चल वीडियो एंड करा नहीं तो अच्छ फिर उ सेम लेट हो जानी अपनी वीडियो